بسم الله الرحمن الرحيم بسم الله الرحمن الرحيم FM 99.4 पंजाब रंग दे नाल डॉक्टर कामरान लियाकत भट्टी तुहाडी खिदमत विच हाजिर है ते प्रोग्राम मैं तुहाडे किते लैके आना होना जो कुरान दी ए प्रोग्राम तुसा जानदे हो के जुमेरात जुम्मे अल जहाड़ शाम 6 बजे FM 99.4 तो नशर किया जाता है तो इस तो इलावा यूट्यूब के उत्ते भी ये मौजूद है तुसा उन्दे भी वन के चैनल जिहड़ा FM 99.4 का है उन्दे यूट्यूब चैनल पर वन के भी तुसा इस प्रोग्राम नू सुन सकते हो तो ये प्रोग्राम जिहड़ा है कुरान पाक का तर्जमा ते तफसीर जिहड़ा है सरैकी जबान है साढ़े सरैकी बोलन वाले बिरावां किते पेश किया जाता है ताकि वह अपनी माँ बोली ये चीज़ नूं समझ के तो इंदे उत्ते अमल करन तो हमेशा साढ़े साथ निभाते हैं जनाब कारी आसिम भट्टी साहब अज भी मौजूद हैं तो सूरत उल बकरा दा असां 15वां रकू दे कुछ आयतां पिछले प्रोग्राम विच कीतियां तो अज असां उथां सिलसिला अगां शुरू करे सूं तो मैं कारी आसिम भट्टी साहब नूं दरखास्त करे सां कि वह बगैर कोई वक्त जाया किते प्रोग्राम का आगाज करें जी कारी साहब जज़ाक अल्लाह डॉक्टर साहब अल्हम्दुलिल्लाह अल्हम्दुलिल्लाह व कफ़ा वस्सलातु वस्सलाम अला इबादिहिल्लज़ीन अस्तफ़ा खुसूसन अला अफ़ज़लिहिम व खातमन नबीयीन मुहम्मदिन अल अमीन व अला आलिही व अस्हाबिही अजमईन अम्मा बादु फ़ाऊज़ु बिल्लाहि मिनश शैतानिर रजीम बिस्मिल्लाहिर रहमानिर रहीम वैस जालनल बैत मसाबतल लिन्नासि व अमना वत्तखिज़ु मिन मकामि इब्राहीम मुसल्ला व अहिदना इला इब्राहीम व इस्माईल अन तहिर बैति लित्ताइफीन वल आकिफीन वर रुक्अइस सुजूद वैस काल इब्राहीम रब्बि जाल हाज़ा बलदन आमिनन वरज़ुक अहलहु मिनस्समराति मन आमन मिनहुम बिल्लाहि वल यौमिल आखिर قال ومن كفر فأمتعه قليلا ثم أضطره إلى عذاب النار وبئس المصير صدق الله مولانا العظيم رب اشرح لي صدري ويسر لي امري واحلل عقدة من لساني يفقهوا قولي اللهم ارنا الحق حقا وارزقنا اتباعه وارنا الباطل باطلا وارزقنا اجتنابه آمين يا رب العالمين सूरा बकरा दा असां 15वां रुकू शुरू कीता होए उंदी इब्तदाई आयात ते असां पढ़ चुके हैं इब्तदा जिवें अर्ज कीता है कि सूरा बकरा दे पहले हिस्से च 18 रुकू हैं और इन्हां 18 रुकूआं च तकसीम यह कि पहले 4 रुकू बुनियादी तमहीदी ते असूली गालीं दे उत्ते अल्लाह पाक दी तरफ तो हैं जी वल असां 10 रुकू पूरे जड़े हैं वह तारीख बनी इसराइल साबका उम्मत मुसलमा यानी सारे को पहले जड़ी उम्मत गुजर चुकी है बनी इसराइल दी उन्हां दी पूरी तारीख अल्लाह पाक ने पूरे 10 रकूआं दे विच बयान फरमाई उन्हां दे सारे हालात सारे वाकियात ई 15वें रकू की पहली दू आयात दे उत्ते उन्हां दे नाल खिताब मुकम्मल होया सही ते हुण सिलसिला शुरू होया है हज़रत इब्राहीम अलैह इस्लाम दे हवाले नाल गुफ्तगू दा अल्लाह ताला दी तरफ तू ए 15वें रकूए च भी ते 16वें रकूए च भी हज़रत इब्राहीम अलैह इस्लाम दा जिक्र है कि उन्हां दी शख्सियत दा तारीखी पस मंजर क्या है हज़रत इब्राहीम अलैह इस्लाम ने बैतुल्ला को किवें आबाद फरमाया हज़रत इसहाक अलैह इस्लाम दी औलाद किथे किथे किवें फैली ए गालीं जिहड़ियां हैं अल्लाह पाक ने इन्हां रकूआं च हज़रत इब्राहीम अलैह इस्लाम दे हवाले नाल बयान फरमाई हैं सही इन आयात को असां पढ़दे हैं इंशाअल्लाह कि हज़रत इब्राहीम अलैह इस्लाम दे हवाले नाल अल्लाह पाक ने फरमाया है इन आयात जिहड़ियां मैं हुणे तिलावत कीतियां तुहाडे सामने फरमाया कि इस जाल नाल बैता मसाबतल लिन्नासि व अमना याद करो जिहड़े ले अल्लाह ताला ने हज़रत इब्राहीम अलैह इस्लाम को यानी वो हुक्म दिता कि वह बैतुल्ला को तामीर करें अल्लाह ने फरमाया कि याद करो जेड़े ले असा इस घर बैतुल्ला को करार दिता लोगों वास्ते इजतमा ते जियारत दी जगह
ਸਹੀ, ਯਾਨੀ ਇੱਕ ਇਕੱਠੇ ਹੋਣ ਦੀ ਜਗ੍ਹਾ ਹੈ ਜਿੱਥੇ ਪੂਰੀ ਦੁਨੀਆਂ ਤੋਂ ਮੁਸਲਮਾਨ ਇਕੱਠੇ ਹੋਣੇ ਔਰ ਲੱਖਾਂ ਦੀ ਤਾਦਾਦ ਵਿੱਚ ਜਮ੍ਹਾਂ ਹੋ ਕੇ 25-25 ਲੱਖ 50-50 ਲੱਖ ਬੰਦਾ ਇੱਕ ਵਕਤ ਵਿੱਚ ਹੱਜ ਅਦਾ ਕਰੇਂਦਾ ਹੈ ਜੀ। ਅਤੇ ਅੱਲਾਹ ਤਾਲਾ ਨੇ ਫਰਮਾਇਆ ਕਿ ਉਹਕੋ ਅੱਲਾਹ ਤਾਲਾ ਨੇ ਜ਼ਿਆਰਤ ਦੀ ਜਗ੍ਹਾ ਬਣਾਇਆ ਔਰ ਇੱਕੋ ਅਮਨ ਦਾ ਘਰ ਬਣਾਇਆ, ਯਾਨੀ ਇਹ ਅਮਨ ਦੀ ਜਗ੍ਹਾ ਹੈ, ਇੱਥੇ ਕੋਈ ਫਸਾਦ, ਝਗੜਾ, ਜੰਗ, ਜਦਲ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਆਉਂਦੀ। ਫਰਮਾਇਆ ਕਿ ਵਤਖਿਜ਼ੂ ਮਿਨ ਮਕਾਮੀ ਇਬਰਾਹੀਮ ਮੁਸੱਲਾ, ਔਰ ਅਸਾਂ ਹੁਕਮ ਦਿੱਤਾ ਕਿ ਮਕਾਮ ਇਬਰਾਹੀਮ ਕੋ ਆਪਣੀ ਨਮਾਜ਼ ਪੜ੍ਹਨ ਦੀ ਜਗ੍ਹਾ ਬਣਾ ਗਿਨੋ। ਸਹੀ, ਯਾਨੀ ਐਡੂ ਮਕਾਮਾਤ ਐਸੇ ਹਨ ਬੈਤੁੱਲਾ ਦੇ ਅੰਦਰ, ਬੈਤੁੱਲਾ ਦੇ ਕਰੀਬ, ਕਿ ਇੱਕ ਤਾਂ ਹਿਜਰੇ ਅਸਵਦ ਏ ਜਿਹੜਾ ਯਾਨੀ ਅੱਲਾਹ ਪਾਕ ਦੀ ਤਰਫ ਤੋਂ ਆਇਆ ਜੰਨਤ ਦਾ ਪੱਥਰ ਏ, ਇਵੇਂ ਹੀ ਮਕਾਮੇ ਇਬਰਾਹੀਮ ਦੇ ਉੱਤੇ ਉਹ ਪੱਥਰ ਏ ਜਿਹਦੇ ਉੱਤੇ ਹਜ਼ਰਤ ਇਬਰਾਹੀਮ ਅਲੈਹਿ ਸਲਾਮ ਖੜ੍ਹੇ ਹੋ ਕੇ ਬੈਤੁੱਲਾ ਦੀ ਤਾਮੀਰ ਕਰੇਂਦੇ ਹਨ ਜੀ। ਜਿਵੇਂ ਜਿਵੇਂ ਉਹ ਤਾਮੀਰ ਉੱਚੀ ਥੀਂਦੀ ਆਈ ਵਹਿੰਦੀ, ਉਹ ਪੱਥਰ ਵੀ ਉੱਚਾ ਥੀਂਦਾ ਆਈ ਵਹਿੰਦਾ, ਅਤੇ ਹਜ਼ਰਤ ਇਬਰਾਹੀਮ ਅਲੈਹਿ ਸਲਾਮ ਜਿਹੜੇ ਹਨ ਉਹ ਬੈਤੁੱਲਾ ਦੀ ਤਾਮੀਰ ਕੀਤੀ ਉਹਨਾਂ 'ਤੇ। ਅੱਲਾਹ ਤਾਲਾ ਨੇ ਫਰਮਾਇਆ ਕਿ ਉਸ ਜਗ੍ਹਾ ਕੋ ਜਿੱਥੇ ਹਜ਼ਰਤ ਇਬਰਾਹੀਮ ਅਲੈਹਿ ਸਲਾਮ ਖੜ੍ਹੇ ਹਨ, ਉਸ ਜਗ੍ਹਾ ਕੋ ਯਾਨੀ ਉੱਥੇ ਹਾਜੀ ਵਹਿੰਦੇ ਨੇ, ਉੱਥੇ ਨਫਲ ਅਦਾ ਫਰਮੈਂਦੇ ਨੇ। ਅੱਲਾਹ ਤਾਲਾ ਨੇ ਫਰਮਾਇਆ ਕਿ ਉਸ ਜਗ੍ਹਾ ਕੋ ਨਮਾਜ਼ ਪੜ੍ਹਨ ਦੀ ਜਗ੍ਹਾ ਬਣਾ ਗਈ ਨੂੰ ਮੁਸੱਲਾ ਬਣਾਵੋ। ਫਰਮਾਇਆ ਕਿ ਵਾਹਿਦਨਾ ਇਲਾ ਇਬਰਾਹੀਮ ਵ ਇਸਮਾਇਲ ਅਨ ਤਹਿਰਾ ਬੈਤੀ ਲਿਤੋਇਫੀਨ ਵਲ ਆਕਿਫੀਨ ਵ ਰੁਕਾ ਇਸੁਜੂਦ, ਔਰ ਅਸਾਂ ਹੁਕਮ ਦਿੱਤਾ ਹੈ ਇਬਰਾਹੀਮ ਅਲੈਹਿ ਸਲਾਮ ਕੋ ਅਤੇ ਇਸਮਾਇਲ ਅਲੈਹਿ ਸਲਾਮ ਕੋ ਕਿ ਤੁਸਾਂ ਦੋਵੇਂ ਮੇਰੇ ਇਸ ਘਰ ਕੋ ਪਾਕ ਰੱਖਸੋ ਤਵਾਫ ਕਰਨ ਵਾਲਿਆਂ ਵਾਸਤੇ। ਯਾਨੀ ਇਹ ਅਹਕਾਮਾਤ ਅੱਲਾਹ ਪਾਕ ਨੇ ਇਸਮਾਇਲ ਅਲੈਹਿ ਸਲਾਮ, ਇਬਰਾਹੀਮ ਅਲੈਹਿ ਸਲਾਮ ਕੋ ਦਿੱਤੇ ਹਨ ਬੈਤੁੱਲਾ ਦੇ ਹਵਾਲੇ ਨਾਲ ਕਿ ਇਸ ਮਸਜਿਦ ਦੇ ਹਰਾਮ ਕੋ ਤੁਸਾਂ ਪਾਕ ਸਾਫ਼ ਰੱਖਸੋ, ਤਵਾਫ ਕਰਨ ਵਾਲਿਆਂ ਵਾਸਤੇ ਵੀ, ਇਤਕਾਫ ਕਰਨ ਵਲ ਆਕਿਫੀਨ ਇਤਕਾਫ ਕਰਨ ਵਾਲਿਆਂ ਵਾਸਤੇ ਵੀ, ਔਰ ਫਰਮਾਇਆ ਵਰ ਰੁਕਾ ਇਸ ਸੁਜੂਦ ਔਰ ਰਕੂ ਓ ਸਜੂਦ, ਯਾਨੀ ਨਮਾਜ਼ ਦੀ ਅਦਾਇਗੀ ਕਰਨ ਵਾਸਤੇ ਵੀ, ਯਾਨੀ ਹਰ ਤਰ੍ਹਾਂ ਦੀ ਪਾਕੀਜ਼ਗੀ ਦਾ ਇਹਦਾ ਖਿਆਲ ਕਰੇ ਸੋ, ਔਰ ਇਹਦਾ ਇਹਤਮਾਮ ਅੱਜ ਤੱਕ ਮੁਸਲਮਾਨ ਬੜੇ ਹੀ ਇਹਤਮਾਮ ਦੇ ਨਾਲ ਕਰੇਂਦੇ ਹਨ ਅਲਹਮਦੁਲਿਲਾ, ਕਿ ਸਫਾਈ ਦੇ ਹਵਾਲੇ ਨਾਲ, ਯਾਨੀ ਇਤਨੀ ਵੱਡੀ ਤਾਦਾਦ ਵਿੱਚ ਲੋਕਾਂ ਦਾ ਜਮ੍ਹਾਂ ਹੋਣਾ ਅਤੇ ਵੱਲ ਉਹਦੀ ਸਫਾਈ ਰੱਖਣਾ, ਇਸ ਹੁਕਮ ਦੀ ਯਾਨੀ ਤਾਮੀਲ ਅੱਜ ਤੱਕ ਬਿਹਤਰੀਨ ਅੰਦਾਜ਼ ਵਿੱਚ ਮੁਸਲਮਾਨ ਅਲਹਮਦੁਲਿਲਾ ਕਰੇਂਦੇ ਹਨ, ਅਤੇ ਅੱਲਾਹ ਪਾਕ ਨੇ ਇਹ ਹੁਕਮ ਇਬਰਾਹੀਮ ਅਲੈਹਿ ਸਲਾਮ ਕੋ ਦਿੱਤਾ ਹੈ। ਸਹੀ, ਔਰ ਇਹ ਸਫਾਈ ਜਿਹੜੀ ਹੈ ਦੁਹਾਂ ਹਵਾਲੇ ਨਾਲ ਆਈ, ਯਾਨੀ ਇੱਕ ਤਾਂ ਜ਼ਾਹਿਰੀ ਸਫਾਈ ਹੈ, ਯਾਨੀ ਕੋਈ ਕਿਸੇ ਕਿਸਮ ਦੀ ਗੰਦਗੀ, ਗਲਾਜ਼ਤ, ਨਾਪਾਕੀ ਕੋਈ ਇਸ ਚੀਜ਼ਾਂ ਦੀ ਚੀਜ਼ ਜਿਹੜੀ ਹੈ ਉੱਥੇ ਨਾ ਹੋਵੇ, ਤਾਂ ਕਿ ਉਹ ਇਤਕਾਫ ਕਰਨ ਵਾਲੇ, ਇਬਾਦਤ ਕਰਨ ਵਾਲੇ ਲੋਕ ਬੜੇ ਹੀ ਸਾਫ਼ ਸੁਥਰੇ ਪਾਕੀਜ਼ਾ ਮਾਹੌਲ ਵਿੱਚ ਆਪਣੇ ਮਾਮੂਲਾਤ ਅਤੇ ਇਬਾਦਤ ਕੋ ਅੱਛੇ ਅੰਦਾਜ਼ ਵਿੱਚ ਅਦਾ ਕਰ ਸਕਣ, ਅਤੇ ਨਾਲ ਹੀ ਜਿਹੜੀ ਬਾਤਨੀ ਗੰਦਗੀ ਹੈ, ਯਾਨੀ ਸ਼ਿਰਕ ਅਤੇ ਬੁੱਤ ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ, ਇਸ ਗੰਦਗੀ ਤੋਂ ਵੀ ਮਨ੍ਹਾ ਕੀਤਾ ਗਿਆ, ਇੱਕੋ ਵੀ ਇਸ ਹਵਾਲੇ ਨਾਲ ਵੀ ਪਾਕ ਰੱਖਣਾ ਹੈ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਇਹ ਬਿਦਾਤ ਔਰ ਸ਼ਿਰਕ ਦੇ ਹਵਾਲੇ ਨਾਲ, ਜਿਵੇਂ ਮੁਸ਼ਰਕੀ ਨੇ ਮੱਕਾ ਨੇ ਉੱਥੇ ਬੁੱਤ ਰੱਖ ਦਿੱਤੇ ਹਨ, ਇਸ ਤਰ੍ਹਾਂ ਦੀਆਂ ਚੀਜ਼ਾਂ ਕੋਲ ਵੀ ਉਹਨੂੰ ਪਾਕ ਰੱਖਣਾ ਹੈ। ਇਹ ਹੁਕਮ ਅੱਲਾਹ ਪਾਕ ਨੇ ਇਬਰਾਹੀਮ ਅਲੈਹਿ ਸਲਾਮ ਕੋ ਦਿੱਤਾ। ਫਰਮਾਇਆ ਕਿ ਵਾਇਜ਼ ਕਾਲਾ ਇਬਰਾਹੀਮ ਰੱਬੀ ਜੋ ਅਲ ਹਾਜ਼ਾ ਬਲਦਨ ਆਮੀਨਾ, ਯਾਦ ਕਰੋ ਜਿਹੜੇ ਲਈ ਇਬਰਾਹੀਮ ਅਲੈਹਿ ਸਲਾਮ ਨੇ ਦੁਆ ਕੀਤੀ ਹੈ, ਐ ਮੇਰੇ ਪਰਵਰਦਿਗਾਰ ਇਸ ਘਰ ਕੋ ਅਮਨ ਦੀ ਜਗ੍ਹਾ ਬਣਾ ਰਹੇ। ਸਹੀ, ਯਾਨੀ ਇਹ ਜਗ੍ਹਾ ਅਮਨ ਦੀ ਜਗ੍ਹਾ ਹੋਵੇ, ਇੱਥੇ ਜੰਗ, ਜਦਲ, ਲੜਾਈ, ਝਗੜਾ ਕੋਈ ਇਸ ਤਰ੍ਹਾਂ ਦੀ ਚੀਜ਼ ਨਾ ਹੋਵੇ, ਇਹ ਅਮਨ ਦੀ ਜਗ੍ਹਾ ਹੋਵੇ। ਵਰਜ਼ੁਕ ਅਹਲਹੂ ਮਿਨਸ ਸਮਰਾਤਿ ਮਨ ਆਮਨ ਮਿਨਹੁਮ ਬਿੱਲਾਹਿ ਵਲ ਯੌਮਿਲ ਆਖਿਰ, ਅਤੇ ਇੱਥੇ ਆਬਾਦ ਹੋਣ ਵਾਲਿਆਂ ਯਾਨੀ ਬਨੀ ਇਸਮਾਇਲ, ਇਸਮਾਇਲ ਅਲੈਹਿ ਸਲਾਮ ਦੀ ਔਲਾਦ ਦੇ ਹਵਾਲੇ ਨਾਲ ਫਰਮਾਇਆ ਕਿ ਇਹਨਾਂ ਕੋ ਫਲਾਂ ਦਾ ਰਿਜ਼ਕ ਅਤਾ ਫਰਮਾ, ਜਿਹੜਾ ਕੋਈ ਵੀ ਇਹਨਾਂ 'ਚੋਂ ਈਮਾਨ ਗਿਣ ਆਵੇ ਅੱਲਾਹ ਅਤੇ ਆਖਰਤ ਦੇ ਰਹਿ ਤੇ, ਉਹਨਾਂ ਕੋ ਤੂੰ ਰਿਜ਼ਕ ਵੀ ਅਤਾ ਫਰਮਾ ਦੁਨਿਆਵੀ ਏਤਬਾਰ ਨਾਲ ਵੀ। ਔਰ ਇਹ ਰਿਜ਼ਕ ਦੀ ਫਰਮਾਨੀ ਹਜ਼ਰਤ ਇਬਰਾਹੀਮ ਅਲੈਹਿ ਸਲਾਮ ਨੇ ਦੁਆ ਕੀਤੀ ਅਤੇ ਅੱਲਾਹ ਪਾਕ ਨੇ ਕੋ ਕਬੂਲ ਫਰਮਾਇਆ, ਅਤੇ ਰਿਜ਼ਕ ਦੀ ਫਰਮਾਨੀ ਅੱਜ ਵੀ ਬਹੁਤ ਜ਼ਿਆਦਾ ਉੱਥੇ ਜੀ, ਯਾਨੀ ਉੱਤੇ ਰਿਜ਼ਕ ਦੀ ਫਰਮਾਨੀ ਅਤੇ ਬੇਅੰਤਹਾ ਹੈ, ਹਰ ਦੁਨੀਆਂ ਦੀ ਹਰ ਚੀਜ਼ ਜਿਹੜੀ ਹੈ ਉੱਥੇ ਰਿਜ਼ਕ ਦੇ ਹਵਾਲੇ ਨਾਲ ਖਾਵਣ ਪੀਵਣ ਦੀ ਉੱਥੇ ਪਹੁੰਚਦੀ ਹੈ। ਅਤੇ ਅੱਲਾਹ ਤਾਲਾ ਕੋਲੋਂ ਜਿਹੜੇ ਦੁਆ ਕੀਤੀ ਹਜ਼ਰਤ ਇਬਰਾਹੀਮ ਅਲੈਹਿ ਸਲਾਮ ਨੇ, ਅਤੇ ਨਾਲ ਇਹ ਸ਼ਰਤ ਲਾ ਦਿੱਤੀ ਕਿ ਯਾ ਅੱਲਾਹ ਜਿਹੜੇ ਈਮਾਨ ਗਿਣਨਾ ਸਨ ਤੇਰੀ ਜ਼ਾਤ 'ਤੇ
ਤੇ ਆਖਰਤ ਦੇ ਰੇਹ ਤੇ ਉਹਨਾਂ ਕੋ ਰਿਜ਼ਕ ਦੁਨੀਆਂ ਦੀਆਂ ਚੀਜ਼ਾਂ ਜਿਹੜੀਆਂ ਤੂੰ ਅਤਾ ਫਰਮਾਵੇਂ ਜੀ, ਕਿਉਂਕਿ ਪਹਿਲੇ ਅਸਾਂ ਪੜ੍ਹ ਚੁੱਕੇ ਹਾਂ ਹੀ ਰੁਕੂ ਦੇ ਆਗਾਜ਼ ਵਿੱਚ ਇਬਰਾਹੀਮ ਅਲੈ ਇਸਲਾਮ ਕੋ ਅੱਲਾ ਪਾਕ ਨੇ ਜਿਹੜੇ ਲਈ ਫਰਮਾਇਆ ਕਿ ਅਸਾਂ ਤੂੰ ਕੋਈ ਇਮਾਮ ਉਨਾਸ ਬਣਾਉਣ ਵਾਲੇ ਤੇ ਉਹਨਾਂ ਨੇ ਫੌਰਨ ਹੀ ਫਰਮਾਇਆ ਕਿ ਵਮਿਨ ਜ਼ੁਰੀਅਤੀ, ਮੇਰੀ ਔਲਾਦ ਦੇ ਨਾਲ ਵੀ ਇਹੋ ਵਾਅਦਾ ਸੀ ਤੇ ਅੱਲਾ ਪਾਕ ਨੇ ਫਰਮਾਇਆ ਕਿ ਨਾ, ਜਿਹੜੇ ਤੇਰੀ ਔਲਾਦ ਵਿੱਚ ਹੋ ਸਨ ਲੇਕਿਨ ਉਹ ਫਰਮਾ ਬਰਦਾਰ ਨਾ ਹੋ ਸਨ ਜਾਂ ਤੇਰੇ ਤੌਰ ਤਰੀਕੇ ਤੇ ਨਾ ਚੱਲ ਸਨ, ਤੇਰੀ ਮਿਲਤ ਦੇ ਉੱਤੇ ਨਾ ਚੱਲ ਸਨ, ਉਹਨਾਂ ਨਾਲ ਮੇਰਾ ਵਾਅਦਾ ਕੋਈ ਨਹੀਂ। ਸਹੀ ਹੀ ਗੱਲੋਂ ਅੱਲਾ ਤਾਲਾ ਨੇ ਇੱਥੇ ਫਰਮਾਇਆ ਕਿ ਇਬਰਾਹੀਮ ਅਲੈ ਇਸਲਾਮ ਨੇ ਦੁਬਾਰਾ ਦੁਆ ਕਰਨ ਵਿੱਚ ਇਹਤਿਆਤ ਵਰਤੀ ਕਿ ਯਾ ਅੱਲਾ ਰਿਜ਼ਕ ਨਾ ਕੁ ਸਿਰਫ ਦੇਵੇਂ ਜਿਹੜੇ ਇਮਾਨ ਨਾਲ ਲੱਗੇ ਨਾ ਮੈਨੂੰ ਤੇਰੀ ਜ਼ਾਤ ਤੇ ਆਖਰਤ ਦੇ ਰਹੇ ਤੇ। ਅੱਲਾ ਨੇ ਫਰਮਾਇਆ ਕਿ ਨਾ, ਅਸਾਂ ਇਹ ਰਿਜ਼ਕ ਜਿਹੜਾ ਹੈ, ਕਾਲਾ ਵਮਨ ਕਫਰਾ ਫਉਮਤਿਉਹੂ ਕਲੀਲਾ, ਅੱਲਾ ਤਾਲਾ ਨੇ ਫਰਮਾਇਆ ਕਿ ਅਸਾਂ ਤੁਹਾਡੀ ਔਲਾਦ ਵਿੱਚੋਂ ਜਿਹੜੇ ਕਾਫਿਰ ਹੋ ਸਨ ਉਹਨਾਂ ਕੋ ਵੀ ਦੁਨੀਆਂ ਦਾ ਇਹ ਚੰਦ ਰੋਜ਼ਾ ਸਾਜ਼ੋ ਸਮਾਨ ਅਤੇ ਜ਼ਰੂਰੀਅਤ ਦੀਆਂ ਜ਼ਿੰਦਗੀ ਦੀਆਂ ਚੀਜ਼ਾਂ ਅਸਾਂ ਦੇਸੋ। ਸਹੀ, ਯਾਨੀ ਇਹਦਾ ਤਾਲੁਕ ਅਸਬਾਬ ਦਾ ਤਾਲੁਕ ਇਮਾਨ ਨਾਲ ਨਹੀਂ। ਇਹ ਤਾਂ ਅੱਲਾ ਪਾਕ ਨੇ ਦੁਨੀਆਂ 'ਚ ਦਾਰੁਲ ਅਸਬਾਬ ਹੀ ਕੋ ਬਣਾਇਆ ਹੈ, ਕੋਈ ਅੱਲਾ 'ਤੇ ਇਮਾਨ ਗਿਣ ਆਵੇ ਨਾ ਗਿਣ ਆਵੇ, ਅੱਲਾ ਪਾਕ ਦੁਨੀਆਂ ਦਾ ਰਿਜ਼ਕ ਕੋ ਦਿੰਦੇ। ਸਹੀ, ਲੇਕਿਨ ਆਖਰਤ ਦੀ ਜਿਹੜੀ ਨਿਜਾਤ ਹੈ ਜਾਂ ਅੱਲਾ ਪਾਕ ਦੀ ਜਿਹੜੀ ਰਜ਼ਾ ਹੈ ਉਹ ਇਮਾਨ ਨਾਲ ਮਸ਼ਰੂਤ ਹੈ। ਉਹਦੇ ਵਾਸਤੇ ਸ਼ਰਤ ਹੈ ਕਿ ਇਮਾਨ ਅੱਲਾ ਪਾਕ 'ਤੇ ਗਿਣ ਕੇ ਆਸੀ, ਅੱਲਾ ਦੇ ਨਬੀ 'ਤੇ ਇਮਾਨ ਗਿਣ ਕੇ ਆਸੀ, ਵੱਤ ਜਿਹੜਾ ਹੈ ਉਹਨੂੰ ਆਖਰਤ 'ਚ ਕਾਮਯਾਬੀ ਦੀ ਉਮੀਦ ਹੈ ਔਰ ਅੱਲਾ ਪਾਕ ਦੇ ਰਾਜ਼ੀ ਹੋਣ ਦੀ ਉਮੀਦ ਹੈ। ਅਤੇ ਅੱਲਾ ਨੇ ਫਰਮਾਇਆ ਕਿ ਦੁਨੀਆਂ ਦਾ ਸਾਜ਼ੋ ਸਮਾਨ ਅਸਾਂ ਉਹਨਾਂ ਕੋ ਦੇਸੂ, ਭਾਵੇਂ ਉਹ ਕਾਫਿਰ ਹੀ ਕਿਉਂ ਨਾ ਹੋਸਨ, ਤੇਰੀ ਔਲਾਦ ਵਿੱਚੋਂ ਵੀ। ਫਰਮਾਇਆ ਕਿ ਸੁਮਾ ਅਜ਼ਤਰੂਹੂ ਇਲਾ ਅਜ਼ਾਬਿਨ ਨਾਰ, ਅੱਲਾ ਨੇ ਫਰਮਾਇਆ ਕਿ ਵੱਲ ਉਹ ਆਹਿਸਤਾ ਆਹਿਸਤਾ ਚਲਦੇ ਚਲਦੇ ਬਿਲ ਆਖਿਰ ਅਜ਼ਾਬ ਜਹੰਨਮ ਦੀ ਤਰਫ ਪਹੁੰਚਣ ਵੱਲ। ਯਾਨੀ ਜਿਹੜੇ ਨਾ ਫਰਮਾਨ ਹੋਸਨ ਦੁਨੀਆਂ ਦਾ ਰਿਜ਼ਕ ਅੱਲਾ ਪਾਕ ਉਹਨਾਂ ਕੋ ਦੇ ਸੀ, ਲੇਕਿਨ ਇਹਨਾਂ ਦਾ ਅੰਜਾਮ ਆਖਰਤ ਜਿਹੜਾ ਹੈ ਉਹ ਜਹੰਨਮ ਹੈ। ਫਰਮਾਇਆ ਬਿਅਸ ਅਲਮਸੀਰ, ਔਰ ਉਹ ਜਹੰਨਮ ਬਹੁ ਬੁਰੀ ਜਗ੍ਹਾ, ਬਹੁਤ ਹੀ ਬੁਰੀ ਜਗ੍ਹਾ ਹੈ, ਉੱਥੇ ਇੱਕ ਲਹਜ਼ੇ ਵਾਸਤੇ ਵੀ ਇਨਸਾਨ ਨਹੀਂ ਰੁਕ ਸਕਦਾ। ਦੇਖੋ ਦੁਨੀਆਂ 'ਚ ਵੀ ਅਸਾਂ ਜ਼ਿੰਦਗੀ ਗੁਜ਼ਰੇਨੇ ਹੈ, ਅਗਰ ਕੋਈ ਵੀ ਚੀਜ਼ ਸਾਡੀ ਤਬੀਅਤ ਦੇ ਖਿਲਾਫ ਹੋ ਵਜੇ ਉਹ ਸਾਡੇ ਵਾਸਤੇ ਕਾਬਿਲ ਬਰਦਾਸ਼ਤ ਨਹੀਂ ਰਹਿੰਦੀ। ਉਹ ਮੌਸਮ ਦੀ ਤਬਦੀਲੀ ਹੋਵੇ, ਉਹ ਕੋਈ ਵੀ ਮਸਲਾ ਹੋਵੇ, ਸਿਹਤ ਦੀ ਤਬਦੀਲੀ ਹੋਵੇ, ਇਨਸਾਨ ਉਹ ਕੋ ਬਰਦਾਸ਼ਤ ਨਹੀਂ ਕਰ ਸਕਦਾ। ਬਿਲਕੁਲ ਜੀ। ਅਤੇ ਅੱਲਾ ਨੇ ਫਰਮਾਇਆ ਕਿ ਜਹੰਨਮ ਐਸੀ ਜਗ੍ਹਾ ਸੀ, ਬਿਅਸ ਅਲਮਸੀਰ, ਉਹ ਬਹੁਤ ਹੀ ਬੁਰੀ ਜਗ੍ਹਾ ਹੈ, ਉੱਥੇ ਇਨਸਾਨ ਰਹਿ ਨਹੀਂ ਸਕਦਾ, ਉੱਥੇ ਇਨਸਾਨ ਰਹਿਣਾ ਕੋਈ ਆਸਾਨ ਕੋਈ ਨਹੀਂ, ਬੜਾ ਹੀ ਸ਼ਦੀਦ ਅਜ਼ਾਬ ਉਹ ਸੀ। ਫਰਮਾਇਆ ਵਈਜ਼ ਯਰਫਾਊ ਇਬਰਾਹੀਮ ਉਲ ਕਵਾਇਦ ਮਿਨ ਅਲ ਬੈਤਿ ਵ ਇਸਮਾਈਲ, ਔਰ ਯਾਦ ਕਰੋ ਜਿਹੜੇ ਲਈ ਇਬਰਾਹੀਮ ਅਤੇ ਇਸਮਾਈਲ ਅਲੈਹਿਮ ਸਲਾਮ ਸਾਡੇ ਘਰ ਦੀ ਬੁਨਿਆਦਾਂ ਕੋ ਚੈਂਦੇ ਪਏ ਹਨ। ਜੀ, ਯਾਨੀ ਬੁਨਿਆਦਾਂ ਪਹਿਲੇ ਤੋਂ ਮੌਜੂਦ ਹਨ। ਯਾਨੀ ਇੱਥੋਂ ਮਾਲੂਮ ਹੁੰਦਾ ਕਿ ਹਜ਼ਰਤ ਇਬਰਾਹੀਮ ਅਲੈਹਿ ਸਲਾਮ ਨੇ ਪਹਿਲੇ ਤੋਂ ਮੌਜੂਦ ਜਿਹੜੀਆਂ ਬੁਨਿਆਦਾਂ ਹਨ ਉਹਨਾਂ 'ਤੇ ਤਾਮੀਰ ਕੀਤਾ ਬੈਤੁੱਲਾ ਕੋ। ਸਹੀ, ਬੈਤੁੱਲਾ ਪਹਿਲੇ ਤੋਂ ਮੌਜੂਦ ਆਈ। ਜੀ ਜੀ। ਔਰ ਇਹ ਹਜ਼ਰਤ ਆਦਮ ਅਲੈਹਿ ਸਲਾਮ ਦੇ ਵਕਤ ਤੋਂ ਇਹ ਜਿਹੜਾ ਕਿਬਲਾ ਹੈ ਇਹ ਮੁਅੱਯਨ ਹੈ। ਇਹਦਾ ਜ਼ਿਕਰ ਸੂਰਾ ਆਲ ਇਮਰਾਨ, ਯਾਨੀ ਇਹ ਸੂਰਾ ਬਕਰਾ ਤੋਂ ਅਗਲੀ ਸੂਰਤ ਹੈ, ਉਹਦੇ ਚੱਲ ਕੇ ਇਨਸ਼ਾਅੱਲਾ ਪੜ੍ਹਸੂੰ। ਅੱਲਾ ਨੇ ਫਰਮਾਇਆ ਕਿ ਇੰਨਾ ਅਵਲਾ ਬੈਤਿਮ ਵੁਜ਼ੀਆ ਲਿਨਨਾਸ ਲਿਲਜ਼ੀ ਬਿਬੱਕਾ, ਬੇਸ਼ੱਕ ਇਹ ਸਭ ਤੋਂ ਪਹਿਲਾ ਘਰ ਜਿਹੜਾ ਲੋਕਾਂ ਦੀ ਇਬਾਦਤ ਵਾਸਤੇ ਮੁਕਰਰ ਕੀਤਾ ਗਿਆ ਉਹ ਤੇ ਮੱਕਾ 'ਚ। ਜੀ, ਇਹ ਗੱਲ ਵਜ਼ਾਹਤ ਦੇ ਨਾਲ ਕੁਰਾਨ ਮਜੀਦ ਵਿੱਚ ਅੱਲਾ ਪਾਕ ਨੇ ਬਿਆਨ ਫਰਮਾਈ ਹੈ। ਅਤੇ ਹਜ਼ਰਤ, ਕਿਉਂਕਿ ਅੱਜ ਵੀ ਅਸਾਂ ਜਾਣਦੇ ਹਾਂ ਕਿ ਉਹ ਬੈਤੁੱਲਾ ਜਿਹੜਾ ਹੈ ਉਹ ਵਾਦੀ ਦੇ ਵਿੱਚ, ਸਾਈਡਾਂ ਤੋਂ ਸਾਰੇ ਪਹਾੜ ਹਨ ਜਿਹੜੇ ਲਈ ਬਾਰਿਸ਼ਾਂ ਆਉਣੀਆਂ, ਸੈਲਾਬੀ ਸ਼ਕਲ ਬਣਦੀ ਹੈ ਅਤੇ ਉਹ ਵਾਦੀ ਦੇ ਵਿੱਚੋਂ ਹੋ ਕੇ ਗੁਜ਼ਰਦੀ ਹੈ। ਅਤੇ ਅੱਲਾ ਤਾਲਾ ਨੇ ਫਰਮਾਇਆ ਕਿ ਉਹ ਜਿਹੜੀਆਂ ਬੁਨਿਆਦਾਂ ਹਨ ਉਹ ਮੌਜੂਦ ਹਨ, ਉਹ ਸੈਲਾਬ ਦੀ ਵਜ੍ਹਾ ਤੋਂ ਬਾਰਿਸ਼ਾਂ ਦੀ ਵਜ੍ਹਾ ਤੋਂ ਉਹ ਖਰਾਬ ਹੋ ਚੁੱਕੀਆਂ ਸੀ ਘਰ। ਅੱਲਾ ਪਾਕ ਦਾ ਉਹ ਜਿਹੜਾ ਬੈਤੁੱਲਾ ਦਾ ਕਮਰਾ ਹੈ ਉਹ ਗਿਰ ਚੁੱਕਾ ਸੀ। ਅੱਲਾ ਪਾਕ ਨੇ ਹਜ਼ਰਤ ਇਬਰਾਹੀਮ ਅਲੈ ਇਸਲਾਮ ਕੋ ਹੁਕਮ ਦਿੱਤਾ ਕਿ ਹਿਨਾ ਬੁਨਿਆਦਾਂ ਦੇ ਉੱਤੇ ਨਾ ਕੋ ਤਾਮੀਰ ਕਰੋ, ਅਤੇ ਅੱਲਾ ਨੇ ਫਰਮਾਇਆ ਕਿ ਹਿਨਾ ਬੁਨਿਆਦਾਂ ਦੇ ਉੱਤੇ ਹਜ਼ਰਤ ਇਬਰਾਹੀਮ ਅਲੈ ਇਸਲਾਮ ਨੇ ਇੱਕ ਤਾਮੀਰ ਫਰਮਾਇਆ। ਔਰ ਜਿਹੜੇ ਲਈ ਉਹ ਤਾਮੀਰ ਫਰਮਾਉਂਦੇ ਪਏ ਹਨ ਅਤੇ ਇਬਰਾਹੀਮ ਅਲੈ ਇਸਲਾਮ ਅਤੇ ਇਸਮਾਈਲ ਅਲੈ ਇਸਲਾਮ ਦੋਹਾਂ ਨੇ ਅੱਲਾ ਪਾਕ ਕੋਲੋਂ ਕੁਝ ਦੁਆਵਾਂ ਮੰਗੀਆਂ, ਔਰ ਨਾਲ ਹੀ ਫਰਮਾਇਆ ਕਿ ਰੱਬਾ ਨਾ ਤਕੱਬਲ ਮਿੰਨਾ, ਆਖਣ ਲੱਗੇ ਇਹ ਸਾਡੇ ਰੱਬ
ਸਾਡੀ ਇਹ ਖਿਦਮਤ ਕਬੂਲ ਫਰਮਾ ਲੈ ਜੀ, ਯਾਨੀ ਅਸਾਂ ਤੇਰੇ ਘਰ ਕੋ ਤਾਮੀਰ ਕੀਤਾ ਹੈ, ਈਕੂ ਕਬੂਲ ਫਰਮਾ ਆਪਣੀ ਬਾਰਗਾਹ ਦੇ ਵਿੱਚ। ਫਰਮਾਇਆ ਇਨਕਾਨ ਤਸਮੀ ਉਲ ਅਲੀਮ, ਯਕੀਨਨ ਤੂੰ ਸਭ ਕੁਝ ਜਾਣ ਵਾਲਾ ਤੇ ਸਭ ਕੁਝ ਸੁਣਨ ਵਾਲਾ ਹੈ ਜੀ। ਤੇਰੇ ਇਲਮ ਚ ਅਸਾਂ ਜੋ ਕੁਝ ਵੀ ਕੀਤਾ ਹੈ ਤੂੰ ਸੁਣਦਾ ਵੀ ਹੈ ਤੇ ਜਾਣਦਾ ਵੀ ਹੈ। ਮਜ਼ੀਦ ਉਹਨਾਂ ਨੇ ਦੁਆ ਫਰਮਾਈ, ਰੱਬਨਾ ਵਜਾਲਨਾ ਮੁਸਲਿਮੈਨੀ ਲੱਖ, ਐ ਸਾਡੇ ਰੱਬ ਸਾਕੂ ਆਪਣਾ ਫਰਮਾ ਬਰਦਾਰ ਬਣਾ ਹੀ ਰੱਖ। ਯਾਨੀ ਇਹ ਬੜੀ ਹੀ ਅਜ਼ੀਮ ਗੱਲ ਹੈ ਕਿ ਹਜ਼ਰਤ ਇਬਰਾਹੀਮ ਅਲੈਹਿ ਸਲਾਮ ਦੀ ਪੂਰੀ ਜ਼ਿੰਦਗੀ ਕੁਰਬਾਨੀਆਂ ਨਾਲ ਤਾਮੀਰ ਹੈ। ਯਾਨੀ ਪੂਰੀ ਜ਼ਿੰਦਗੀ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਅੱਲਾਹ ਦੀ ਰਜ਼ਾ ਵਾਸਤੇ, ਜਿਹੜਾ ਕੰਮ ਕਰਨਾ ਪਈ ਹੈ ਕੀਤੇ। ਇੱਥੇ ਮਜ਼ੀਦ ਅੱਲਾਹ ਪਾਕ ਕੋਲ ਦੁਆ ਫਰਮਾਉਂਦੇ ਪੈਣ ਕਿ ਯਾ ਅੱਲਾਹ ਸਾਕੂ ਆਪਣਾ ਫਰਮਾ ਬਰਦਾਰ, ਆਪਣਾ ਮੁਤੀ ਫਰਮਾ ਬਰਦਾਰ ਬਣਾਈ ਰੱਖ। ਸਹੀ। ਵਮਿਨ ਜ਼ੁਰਰੀਅਤਿਨਾ ਉਮਮਤਮ ਮੁਸਲਿਮਤ ਅਲਕ, ਔਰ ਸਾਡੇ ਰੂਹਾਂ ਦੀ ਨਸਲ ਚੂ ਇੱਕ ਉਮਤ ਉਠਾ ਜਿਹੜੀ ਤੇਰੀ ਫਰਮਾ ਬਰਦਾਰ ਹੋਵੇ। ਸਹੀ। ਯਾਨੀ ਹਜ਼ਰਤ ਇਸਮਾਈਲ ਅਲੈਹਿ ਸਲਾਮ ਦੀ ਨਸਲ ਦੇ ਹਵਾਲੇ ਨਾਲ ਦੁਆ ਕੀਤੀ ਇਬਰਾਹੀਮ ਅਲੈਹਿ ਸਲਾਮ ਨੇ ਕਿ ਯਾ ਅੱਲਾਹ ਸਾਡੇ ਰੂਹਾਂ ਦੀ ਨਸਲ ਚੂ, ਯਾਨੀ ਬਨੀ ਇਸਮਾਈਲ ਚੂ ਇੱਕ ਨਸਲ ਖੜੀ ਕਰ ਜਿਹੜੀ ਤੇਰੀ ਫਰਮਾ ਬਰਦਾਰ ਹੋਵੇ। ਸਹੀ। ਅੱਛਾ ਦੇਖੋ ਇਹ ਦੁਆਵਾਂ ਦੀ ਕਬੂਲੀਅਤ ਦੇ ਉੱਤੇ ਕਿਤਨਾ ਵਕਤ ਲੱਗਦਾ ਹੈ। ਹਜ਼ਰਤ ਇਬਰਾਹੀਮ ਅਲੈਹਿ ਸਲਾਮ ਨੇ ਇਹ ਇਵੇਂ ਸਮਝੋ ਹਜ਼ਾਰਾਂ ਸਾਲ ਪਹਿਲੇ ਦੁਆ ਮੰਗੀ ਅਤੇ ਦੁਆ ਕਬੂਲ ਹੋਈ ਹਜ਼ਾਰਾਂ ਸਾਲ ਬਾਅਦ ਜੀ, ਤਕਰੀਬਨ 2,500 ਸਾਲ ਬਾਅਦ ਆ ਕੇ ਅੱਲਾ ਪਾਕ ਨੇ ਉਹ ਦੁਆ ਕਬੂਲ ਫਰਮਾਈ। ਯਾਨੀ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਆਖਰੀ ਨਬੀ ਤਸ਼ਰੀਫ ਗਿਨ ਆਏ ਅਤੇ ਸਹਾਬੇ ਕਰਾਮ ਜੈਸੀ ਜਮਾਤ ਅੱਲਾ ਪਾਕ ਨੇ ਦਿੱਤੀ, ਉਹ ਜਿਹੜੀ ਦੁਆ ਅੱਲਾ ਪਾਕ ਕੋਲੋਂ ਹਜ਼ਰਤ ਇਬਰਾਹੀਮ ਅਲੈਹਿ ਸਲਾਮ ਨੇ ਮੰਗੀ ਆਈ ਉਹ ਕਬੂਲ ਹੋ ਗਈ। ਅੱਲਾ ਨੇ ਫਰਮਾਇਆ ਕਿ ਵਮਿਨ ਜ਼ੁਰਰੀਅਤਿਨਾ ਉਮਮਤਮ ਮੁਸਲਿਮਤ ਅਲਕ, ਹਜ਼ਰਤ ਇਬਰਾਹੀਮ ਅਲੈਹਿ ਸਲਾਮ ਫਰਮਾਉਣ ਲੱਗੇ ਯਾ ਅੱਲਾ ਸਾਡੇ ਦੁਹਾਂ ਦੀ ਨਸਲ ਚੂ ਇੱਕ ਐਸੀ ਉਮਤ ਖੜੀ ਕਰ ਜਿਹੜੀ ਤੇਰੀ ਫਰਮਾ ਬਰਦਾਰ ਹੋਵੇ, ਜਿਹੜੀ ਤੇਰੇ ਹੁਕਮ ਮੰਨਣ ਵਾਲੀ ਹੋਵੇ। ਫਰਮਾਇਆ ਕਿ ਵਾ ਆਰੀਨਾ ਮਨਾਸਿਕਨਾ, ਤੇ ਸਾਕੂ ਜਿਹੜਾ ਹੱਜ ਦੇ ਤੌਰ ਤਰੀਕੇ ਵੀ ਸਿਖਾ ਜੀ, ਹੱਜ ਦੇ ਮਨਾਸਿਕ, ਹੱਜ ਕੋ ਕਿਵੇਂ ਅਦਾ ਕਰਨਾ, ਇਹਦੇ ਕਿਹੜੇ ਕਿਹੜੇ ਅਰਕਾਨ ਹਨ, ਇਕੂ ਵੀ ਸਾਕੂ ਸਿਖਾ ਦੇ। ਵਤੁਬ ਅਲੈਨਾ, ਔਰ ਸਾਕੂ ਆਪਣੀ ਤਵੱਜੋ ਅਤਾ ਫਰਮਾ ਸਾਡੇ ਉੱਤੇ, ਯਾਨੀ ਰਹਿਮਤ ਤੇ ਸ਼ਫਕਤ ਦੀ ਨਜ਼ਰ ਫਰਮਾ ਸਾਕੂ, ਜਿਹੜਾ ਕੁਝ ਤੈਂ ਤੌਫੀਕ ਦਿੱਤੀ ਹੈ ਸਾਰਾ ਕੁਝ ਸਾਰੇ ਕੋਲੋਂ ਕਬੂਲ ਫਰਮਾ ਗਏ ਹਨ। ਅੱਲਾ ਨੇ ਫਰਮਾਇਆ ਕਿ ਇਨਕਾ ਅੰਤ ਤਵਾਬੁਰ ਰਹੀਮ, ਯਕੀਨਨ ਤੂੰ ਹੀ ਸਭ ਤੋਂ ਜ਼ਿਆਦਾ ਤੌਬਾ ਦਾ ਕਬੂਲ ਫਰਮਾਉਣ ਵਾਲਾ ਅਤੇ ਆਪਣੇ ਬੰਦਿਆਂ ਦੇ ਉੱਤੇ ਸ਼ਫਕਤ ਅਤੇ ਰਜੂ ਫਰਮਾਉਣ ਵਾਲਾ, ਰਹਿਮ ਫਰਮਾਉਣ ਵਾਲਾ ਹੈ। ਇਹ ਦੁਆ ਹੈ ਹਜ਼ਰਤ ਇਬਰਾਹੀਮ ਅਲੈਹਿ ਸਲਾਮ ਨੇ ਮੰਗੀ। ਅਗਲੀ ਆਇਤ ਵਿੱਚ ਵੀ ਹਜ਼ਰਤ ਇਬਰਾਹੀਮ ਅਲੈਹਿ ਸਲਾਮ ਦੀ ਦੁਆ ਹੈ, ਫਰਮਾਉਣ ਲੱਗੇ ਰੱਬਾਨਾ ਵਾਬਾਸ ਫੀਹਿਮ ਰਸੂਲਮ ਮਿਨਹੁਮ, ਐ ਸਾਡੇ ਪਰਵਰਦਿਗਾਰ ਇਹਨਾਂ ਲੋਕਾਂ ਵਿੱਚੋਂ ਇੱਕ ਖੜਾ ਕਰੇ ਤੂੰ ਰਸੂਲ ਹਿਨਾ ਦੇ ਵਿੱਚੋਂ। ਸਹੀ। ਯਾਨੀ ਇਹ ਹੁਣ ਖਾਸ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੀ ਜਿਹੜੀ ਦੁਆ ਹੈ ਉਹ ਮੰਗਦੇ ਪਏ ਹਨ। ਹਜ਼ਰਤ ਇਬਰਾਹੀਮ ਅਲੈਹਿ ਸਲਾਮ ਫਰਮਾਉਣ ਲੱਗੇ ਕਿ ਸਾਡੇ ਦੁਹਾਂ ਦੀ ਨਸਲ ਦੇ ਵਿੱਚੋਂ ਇੱਕ ਰਸੂਲ ਜਿਹੜਾ ਹੈ ਖੜਾ ਕਰ, ਜਿਹੜਾ ਹਿਨਾ ਦੇ ਵਿੱਚੋਂ ਹੋਵੇ, ਯਾਨੀ ਬਨੀ ਇਸਮਾਈਲ ਵਿੱਚੋਂ ਹੋਵੇ। ਫਰਮਾਇਆ ਕਿ ਉਹ ਵੱਲ ਕਿਆ ਕਰੇ, ਯਤਲੂ ਅਲੈਹਿਮ ਆਯਾਤਿਕਾ, ਜਿਹੜਾ ਇਹਨਾਂ ਕੋ ਤੇਰੀ ਆਯਾਤ ਪੜ੍ਹ ਕੇ ਸੁਣਾਵੇ, ਤੇਰੀ ਆਯਾਤ ਇਹਨਾਂ ਕੋ ਪੜ੍ਹ ਕੇ ਤਿਲਾਵਤ ਕਰਕੇ ਸੁਣਾਵੇ। ਵਯੂ ਅਲਿਮੁਹੁਮ ਉਲ ਕਿਤਾਬ ਵਲ ਹਿਕਮਾ, ਔਰ ਇਹਨਾਂ ਕੋ ਕਿਤਾਬ ਅਤੇ ਹਿਕਮਤ ਦੀ ਤਾਲੀਮ ਦੇਵੇ, ਕਿਤਾਬ ਯਾਨੀ ਅਹਕਾਮਾਤ ਅਤੇ ਹਿਕਮਤ ਦਾਨਾਈ ਦੀ ਤਾਲੀਮ ਦੇਵੇ, ਇਹਨਾਂ ਕੋ ਸਿਖਾਵੇ ਅਹਕਾਮਾਤ ਦੇ ਪਿੱਛੂ ਜਿਹੜੀ ਹਿਕਮਤ ਏ ਦਾਨਾਈ ਏ ਉਹਦਾ ਵੀ ਇਲਮ ਇਹਨਾਂ ਕੋ ਸਿਖਾਵੇ। ਫਰਮਾਇਆ ਕਿ ਵਯੂ ਜ਼ਕੀ ਹਿਮ, ਔਰ ਇਹਨਾਂ ਕੋ ਪਾਕ ਕਰੇ, ਇਹਨਾਂ ਦਾ ਤਜ਼ਕੀਆ ਕਰੇ। ਸਹੀ। ਇਹ ਉਹ ਚਾਰ ਕੰਮ ਹਨ ਜਿਹਦਾ ਜ਼ਿਕਰ ਕੀਤਾ ਹਜ਼ਰਤ ਇਬਰਾਹੀਮ ਅਲੈਹਿ ਸਲਾਮ ਨੇ ਕਿ ਉਹ ਜਿਹੜਾ ਆਖਰੀ ਨਬੀ ਯਾਨੀ ਯਾ ਜਿਹੜਾ ਨਬੀ ਇਹਨਾਂ ਦੀ ਨਸਲ ਵਿੱਚੋਂ ਖੜਾ ਕਰੇ, ਉਹ ਇਹਨਾਂ ਕੋ ਅੱਲਾ ਦੀ ਆਯਾਤ ਪੜ੍ਹ ਕੇ ਸੁਣਾਵੇ, ਇਹਨਾਂ ਕੋ ਕਿਤਾਬ ਅਤੇ ਹਿਕਮਤ ਦੀ ਤਾਲੀਮ ਦੇਵੇ, ਅਤੇ ਵਕਤ ਇਹਨਾਂ ਕੋ ਜਿਹੜਾ ਇਹ ਪਾਕ ਕਰੇ। ਵਯੂ ਜ਼ਕੀਹਿਮ, ਫਰਮਾਇਆ ਕਿ ਇਨਕਾ ਅੰਤਲ ਅਜ਼ੀਜ਼ੁਲ ਹਕੀਮ, ਯਕੀਨਨ ਤੂੰ ਹੀ ਜ਼ਬਰਦਸਤ ਅਤੇ ਕਮਾਲ ਹਿਕਮਤ ਵਾਲਾ ਹੈ। ਸਹੀ। ਯਾਨੀ ਇਹ ਦੁਆ ਹਜ਼ਰਤ ਇਬਰਾਹੀਮ ਅਲੈਹਿ ਸਲਾਮ ਨੇ ਕੀਤੀ ਹੈ
कि साडा जिहड़ा वह रसूल आवे वह ये चार काम करे कि इन्हां को तेरी आयात यानी अल्लाह पाक की आयात पढ़ के सुनावे, इन्हां को किताब यानी अहकामात सिखावे, अल्लाह की शरीयत अल्लाह का हुक्म इन्हां को दसे, वल हिकमत ते दानाई सिखावे इन्हां को, यानी उन्हां अहकामात दे पिछू पिछू हिकमतां क्या हैं, क्या क्या फवायद हैं, इन्हां चीज़ां को भी उन्हां दे उत्ते वाज़े फरमावे और फरमाया कि वह युज़क्कीहिम और इन्हां दा वल तज़किया करे, इन्हां को पाक करे, ज़ाहिरी भी बातनी भी पाकिजगी उन्हां दी करे। फरमाया कि इन्नका अंतल अजीजुल हकीम, यकीनन तू ही जबरदस्त और कमाल हिकमत आला है। ए दुआ हजरत इब्राहिम अलैहिस्सलाम ने अल्लाह ताला को मंगिया हैं। जी जी, इस इत्थे साडा 15वां रुकू मुकम्मल थी गया, हुण 16वां रुकू शुरू होंदा भी है। इंदे विच भी जिक्र हुआ हजरत इब्राहिम अलैहिस्सलाम दा चलदा भी है। फरमाया अल्लाह ताला ने वमई यरगबु मिल्लत इब्राहिम इल्ला मन सफिया नफसा। अल्लाह ताला ने फरमाया कि जेड़ा कोई भी इब्राहिम दे तरीके तो मुंह मुड़े सी, सही हजरत इब्राहिम अलैहिस्सलाम दी मिल्लत तो मुंह मुड़े सी, उन्हां दे तरीके तो उन्हां दी सुन्नत तो मुंह मुड़े सी। अल्लाह ने फरमाया कि इल्ला मन सफिया नफसा, सिवाय उंदे जैने अपने आप को हिमाकत च पा गई दोवे, सही अपने आप को घाटे जेड़ा बंदा पैसी ओ ते ए काम करे सी के ओ हजरत इब्राहिम अलैहि सलाम दी सुन्नत तू मिल्लत तू जेड़ा है ओ रुख मोड़ गिने, वरना हजरत इब्राहिम अलैहि सलाम दी मिल्लत हिच मिल्लत दे अंदर ही कामयाबी है, उना दे तरीके दी पैरवी च ही कामयाबी है। सही जिवें ये अल्फाज है ना वमई यरगब, ये अल्फाज एक हदीस च भी है। अल्लाह ताला ने फरमाया कि वमई यरगब व मिल्लत इब्राहिम, जेड़ा कोई हजरत इब्राहिम अलैहिस्सलाम दे तरीके तो मुंह मुड़े सी, उन्हां दी मिल्लत तो मुंह मुड़े सी, उन्हां दी सुन्नत ते तरीके तो मुंह मुड़े सी। इवें ही नबी करीम सल्लल्लाहु अलैहि वसल्लम ने एक हदीस च फरमाया कि फमन रागिबा अन सुन्नती फलई समीनी, जेड़ा बंदा मेरी सुन्नत तो मुंह मुड़े सी उंदा मेरे नाल कोई ताल्लुक नहीं। हजूर ने खुद फरमाया कि जेड़ा बंदा मेरी सुन्नत तो मुंह मुड़े सी, मेरी सुन्नत दी तरफ ना आसी, यानी ये सारे वास्ते बहुत बड़ी हिदायत दी गल है कि एक तो मिल्लत इब्राहिमी दी असां पैरवी करनी है, वत नबी करीम सल्लल्लाहु अलैहि वसल्लम हूँ मिल्लत इब्राहिमी दी ही तालीम ते तरबियत ने वणा इंसाकू जी, उंदे उत्ते ही असां पैरवी करे, यानी आप सल्लल्लाहु अलैहि वसल्लम दी सुन्नत दी पैरवी करे सूं ते मिल्लत इब्राहिमी दी पैरवी थींदी पई है। वल अल्लाह ने फरमाया कि इल्ला मन सफिहा नफसा, ये काम ते उह बंदा कर सकदा है जिहड़ा अपने आप को हिमाकत च पावे, अपने आप को जेड़ा घाटे ते खसारे च पावे। फरमाया कि वलकद इस्तफईनाहु फिद दुनिया, ये जान गिनो कि हजरत इब्राहिम अलैहिस्सलाम को अल्लाह पाक ने दुनिया च भी चुन गिदाई, दुनिया च भी अल्लाह पाक ने उन्हां को बड़ा ही अजीम मकाम व मरतबा अता फरमाया है। फरमाया कि व इन्नहु फिल आखिरत लमिनस सालिहीन, और यकीनन ओ आखरत च भी साडे नेकुकार बंदे च होसन, सही बहुत ही बुलंद मकाम व मरतबा इब्राहिम अलैहिस्सलाम दा अल्लाह ताला दे हां, दुनिया च भी उन्हां दा बड़ा मकाम, यानी आज भी देखो ना दुनिया च अक्सरियत जेड़ी इंसाना दी है ओ इब्राहिम अलैहिस्सलाम को मनेंदी है जी, इब्राहिम अलैहिस्सलाम नाल अपना ताल्लुक जुड़ेंदी है जी, भावे ओ यानी अज ईसाइयत होवे ओ भी अपना ताल्लुक इब्राहिम अलैहिस्सलाम जुड़े ने, यहूदीयत होवे ओ भी इब्राहिम अलैहिस्सलाम नाल, इस्लाम होवे ओ भी इब्राहिम अलैहिस्सलाम नाल अपना ताल्लुक, और इत्थों तक के ये जिहड़ा ब्रह्मन हिंदुओं दे विच तसव्वुर है जी, ओ भी आदन के हजरत इब्राहिम अलै ओ ब्रह्मन जिहड़े हन ओ इब्राहिम अलैहिस्सलाम दी नस्ल तो ही उन्हां दा कोई जिहड़ा है ताल्लुक जुड़दा है, तारीखी हवाले नाल इस तरह चीज़ां ते अल्लाह ताला ने फरमाया कि इब्राहिम अलैहिस्सलाम को अल्लाह पाक ने दुनिया च भी चुन गिदाई ते आखरत च भी ओ साडे सालहीन ते नेकुकार बंदे च होसन। फरमाया कि इज काल लहू रब्बुहु असलिम काल असलमतु लिरब्बिल आलमीन, जेड़े ले भी आखा उन्हां को उन्हां दे रब ने कि फरमा बरदारी करो, ते हजरत इब्राहिम अलैहिस्सलाम ने अल्लाह ताला दी फरमा बरदारी इख्तियार की, जेड़ा तमाम जहाना दा रब है,
ਸਹੀ ਯਾਨੀ ਇਬਰਾਹੀਮ ਅਲੈਹ ਇਸਲਾਮ ਦੀ ਪੂਰੀ ਜ਼ਿੰਦਗੀ ਕੁਰਬਾਨੀਆਂ ਨਾਲ ਤਾਬੀਰ ਹੈ ਯਾਨੀ ਪੂਰੀ ਜ਼ਿੰਦਗੀ ਬਿਲਕੁਲ ਯਾਨੀ ਜਿਸ ਵਕਤ ਉਹਨਾਂ ਸ਼ਊਰ ਦੀ ਅੱਖ ਖੋਲੀਏ ਉਸ ਵਕਤ ਤੋਂ ਲੈ ਕੇ ਤੇ ਆਖਰੀ ਦਮ ਤੱਕ ਉਹਨਾਂ ਕੁਰਬਾਨੀਆਂ ਦਿੱਤੀਆਂ ਅੱਲਾਹ ਪਾਕ ਦੇ ਰਜ਼ਾ ਵਾਸਤੇ ਅੱਲਾਹ ਪਾਕ ਦੀ ਮਰਜ਼ੀ ਵਾਸਤੇ ਜੀ ਜਿਹੜੇ ਰੱਬ ਦਾ ਹੁਕਮ ਆਇਆ ਉਹ ਕੋ ਮੰਨਣ ਵਾਸਤੇ ਤਿਆਰ ਹੋ ਗਏ ਯਾਨੀ ਇਹਨਾਂ ਇਮਤਿਹਾਨਾਤ ਦੀ ਇੰਤਹਾ ਇੱਕ ਤਾਂ ਉਹ ਆਈ ਕਿ ਉਹਨਾਂ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਅੱਗੇ ਚ ਕੂਦ ਗਏ ਜੀ ਵਕਤ ਦੇ ਹੁਕਮਰਾਨ ਦੇ ਸਾਹਮਣੇ ਵੰਜ ਕੇ ਕਲਮਾ ਹੱਕ ਅੱਖ ਹੈ ਸਹੀ 80-87 ਸਾਲ ਦੀ ਉਮਰ ਦੇ ਵਿੱਚ ਵੰਜ ਕੇ ਅੱਲਾ ਪਾਕ ਨੇ ਇਕਲੌਤੀ ਔਲਾਦ ਦਿੱਤੀ ਹੈ ਇਸਮਾਈਲ ਅਲੈਹ ਇਸਲਾਮ ਜੀ ਤੇ ਉਹ ਵੀ ਜਿਹੜੇ ਲੈ 12-13 ਸਾਲ ਉਹਨਾਂ ਦੀ ਉਮਰ ਥਈ ਅੱਲਾ ਪਾਕ ਦੀ ਤਰਫ ਤੋਂ ਹੁਕਮ ਆ ਗਈ ਹੈ ਕਿ ਇਹਨਾਂ ਕੋ ਅੱਲਾ ਦੀ ਰਾਹ 'ਚ ਕੁਰਬਾਨ ਕਰ ਲਓ ਇਬਰਾਹੀਮ ਅਲੈਹ ਇਸਲਾਮ ਨੇ ਇੱਕ ਲਹਜ਼ਾ ਨਹੀਂ ਲਾਇਆ ਔਰ ਬੇਟੇ ਕੋ ਉਹ ਇਕਲੌਤਾ ਬੇਟਾ ਕੁਰਬਾਨ ਕਰਨ ਵਾਸਤੇ ਤਿਆਰ ਹੋ ਗਏ ਸਹੀ ਬਿਲਕੁਲ ਬੁਢਾਪੇ ਦੀ ਉਮਰ ਯਾਨੀ ਇਹ ਆਖਰੀ ਇਮਤਿਹਾਨ ਹੈ ਔਰ ਇਹਦਾ ਜਿਹੜਾ ਅੰਦਾਜ਼ ਹੈ ਕੁਰਾਨ ਪਾਕ ਹੈ ਸੂਰਾ ਸਾਫਾਤ ਵਿੱਚ ਅੱਲਾ ਪਾਕ ਨੇ ਫਰਮਾਇਆ ਕਿ ਅੱਲਾ ਤਾਲਾ ਨੇ ਫਰਮਾਇਆ ਕਿ ਇਬਰਾਹੀਮ ਤੈਂ ਤੇ ਖਾਬ ਸੱਚੇ ਕਰ ਦਿਖਾਏ ਸਹੀ ਔਰ ਬੜੀ ਅਜ਼ਮਾਇਸ਼ ਆਈ ਹੈ ਬਹੁਤ ਬੜੀ ਅਜ਼ਮਾਇਸ਼ ਆਈ ਜਾਂਦੇ 'ਚ ਤੂੰ ਸਾਬਿਤ ਕਦਮ ਰਹੀ ਹੈ ਸਹੀ ਔਰ ਪਿੱਛੇ ਵੀ ਅਸਾਂ ਪੜ੍ਹਾ ਇਹਦੇ ਵਿੱਚ 15ਵੇਂ ਰਕੂਏ 'ਚ ਅੱਲਾ ਪਾਕ ਨੇ ਫਰਮਾਇਆ ਫਾਤਮਾ ਹੁਨ ਉਹਨਾਂ ਹਰ ਇਮਤਿਹਾਨ ਦੇ ਵਿੱਚ ਟੌਪ ਕੀਤਾ ਹੈ ਇਬਰਾਹੀਮ ਅਲੈਹ ਇਸਲਾਮ ਹਰ ਇਮਤਿਹਾਨ 'ਚ ਕਾਮਯਾਬ ਹੋਏ ਹਨ ਅਤੇ ਇਹ ਮਕਾਮ ਹੈ ਹਜ਼ਰਤ ਇਬਰਾਹੀਮ ਅਲੈਹ ਇਸਲਾਮ ਦਾ ਹੁਣ ਸਾਡੇ ਪ੍ਰੋਗਰਾਮ ਦਾ ਵਕਤ ਮੁਕੰਮਲ ਥੀਂਦਾ ਪਈ ਹੈ ਇਨਸ਼ਾਅੱਲਾ ਅਗਲੇ ਪ੍ਰੋਗਰਾਮ ਵਿੱਚ ਆਸੂੰ ਅਤੇ ਵੱਲ ਇਹ 16ਵੇਂ ਰਕੂ ਕੋ ਮੁਕੰਮਲ ਕਰੇ ਸੂੰ ਅੱਲਾ ਕੋਲ ਦੁਆ ਹੈ ਕਿ ਅੱਲਾ ਪਾਕ ਸਾਕੂ ਆਪਣੇ ਕਲਾਮ ਦੀ ਸਮਝ ਅਤਾ ਫਰਮਾਵੇ ਅਮਲ ਦੀ ਤੌਫੀਕ ਦੇਵੇ ਵਾਖਿਰੂ ਦਾਵਾਨਾਨ ਅਲਹਮਦੁਲਿਲਾਹ ਰੱਬਿਲ ਆਲਮੀਨ ਜੀ ਸਾਮੀਨ ਹਾਜ਼ਰੀਨ ਤੁਸਾਂ ਅੱਜ ਦਾ ਪ੍ਰੋਗਰਾਮ ਸੁਣਿਆ ਅਤੇ ਇਸ ਪ੍ਰੋਗਰਾਮ ਵਿੱਚ ਤੁਸਾਂ ਡਿੱਠਾ ਕਿ ਪੂਰਾ ਜਿਹੜਾ ਗੱਲ ਚੱਲੀ ਹੈ ਉਹ ਹਜ਼ਰਤ ਇਬਰਾਹੀਮ ਅਲੈਹ ਇਸਲਾਮ ਦੀ ਸ਼ਖਸੀਅਤ ਦੇ ਉੱਤੇ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਖਾਨਾ ਕਾਬਾ ਦੀ ਜਿਹੜੀ ਹੈ ਦੁਬਾਰਾ ਤਮੀਰ ਕੀਤੀ ਕਿਉਂਕਿ ਹਜ਼ਰਤ ਆਦਮ ਦੇ ਅਲੈਹ ਇਸਲਾਮ ਨੇ ਸਭ ਤੋਂ ਪਹਿਲੇ ਇਸ ਦੁਨੀਆਂ 'ਚ ਜਿਹੜੀ ਇਬਾਦਤ ਦੀ ਜਗ੍ਹਾ ਬਣਾਈ ਆਈ ਉਹ ਖਾਨਾ ਕਾਬਾ ਹੀ ਆਈ ਲੇਕਿਨ ਉਸ ਤੋਂ ਬਾਅਦ ਕੁਝ ਅਰਸੇ ਬਾਅਦ ਜਿਹੜਾ ਇਹ ਨਾਮੋ ਨਿਸ਼ਾਨ ਮਿਟ ਗਿਆ ਇੱਥੇ ਤੁਸੀਂ ਜਾਣਦੇ ਹੋ ਕਿ ਜਿਹੜੇ ਹਜ਼ਰਤ ਇਸਮਾਈਲ ਅਲੈਹ ਇਸਲਾਮ ਨੂੰ ਲੈ ਕੇ ਬੀਬੀ ਹਾਜਰਾ ਅਤੇ ਹਜ਼ਰਤ ਇਬਰਾਹੀਮ ਆਏ ਉਸ ਵਕਤ ਇੱਥੇ ਆਬਾਦੀ ਦਾ ਨਾਮੋ ਨਿਸ਼ਾਨ ਬਿਲਕੁਲ ਕਹਿਣ ਆਈ ਜੀ ਅਤੇ ਇਹ ਯਾਨੀ ਕਿ ਇੱਕ ਬਿਲਕੁਲ ਬੰਜਰ ਬੇਆਬਾਦ ਇਲਾਕਾ ਹਾਈ ਅਤੇ ਉਹਨੂੰ ਦੁਬਾਰਾ ਆ ਕੇ ਜਿਹੜੇ ਹਜ਼ਰਤ ਇਸਮਾਈਲ ਦੀ ਵਜ੍ਹਾ ਤੋਂ ਆਬਾਦ ਹੋਇਆ ਉੱਥੇ ਕੁਝ ਕਬੀਲੇ ਇਕੱਠੇ ਹੋ ਗਏ ਅਤੇ ਉਸ ਤੋਂ ਬਾਅਦ ਹਜ਼ਰਤ ਇਬਰਾਹੀਮ ਨੇ ਦੁਬਾਰਾ ਆ ਕੇ ਅੱਲਾ ਤਾਲਾ ਦੇ ਹੁਕਮ ਨਾਲ ਉਸ ਖਾਨਾ ਕਾਬਾ ਨੂੰ ਹੂੰ ਦੀ ਪੁਰਾਣੀ ਬੁਨਿਆਦਾਂ ਦੇ ਉੱਤੇ ਦੁਬਾਰਾ ਤਮੀਰ ਕੀਤਾ ਅਤੇ ਵੱਲ ਉਹਦੇ ਉਸ ਦੌਰਾਨ ਜਿਹੜੀ ਉਹਨਾਂ ਨੇ ਦੁਆਵਾਂ ਮੰਗੀਆਂ ਕਿ ਕਿਸ ਤਰੀਕੇ ਨਾਲ ਸਾਨੂੰ ਜਿਹੜਾ ਇਹ ਇਸ ਇੱਥੇ ਇਸ ਉਮਤ 'ਚੋਂ ਇੱਕ ਨਬੀ ਪੈਦਾ ਕੀਤਾ ਵੰਜੇ ਅਤੇ ਇਸ ਜਗ੍ਹਾ ਨੂੰ ਅਮਨ ਦੀ ਜਗ੍ਹਾ ਕੀਤਾ ਵੰਜੇ ਅਤੇ ਨਾਲ ਨਾਲ ਜਿਹੜਾ ਇਹ ਸਾਡੀ ਇਸ ਇਬਾਦਤ ਨੂੰ ਕਬੂਲ ਕੀਤਾ ਵੰਜੇ ਉਹ ਸਾਰੀ ਦੁਆਵਾਂ ਅੱਲਾ ਤਾਲਾ ਨੇ ਕਬੂਲ ਕੀਤੀਆਂ ਅਤੇ ਹੂੰ ਦੇ ਨਤੀਜੇ 'ਚ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੀ ਜ਼ਾਤ ਵੀ ਤਕਰੀਬਨ 2-2.5 ਹਜ਼ਾਰ ਸਾਲ ਬਾਅਦ ਜਿਹੜਾ ਉਹ ਜ਼ਹੂਰ ਪਜ਼ੀਰ ਹੋਈ ਅਤੇ ਉਹ ਜਮਾਤ ਜਿਹੜੀ ਹਜ਼ਰਤ ਇਬਰਾਹੀਮ ਨੇ ਜ਼ਿਕਰ ਕੀਤਾ ਆਈ ਕਿ ਐਸੀ ਜਮਾਤ ਹੋਵੇ ਜਿਹਨੂੰ ਨਬੀ ਜਿਹੜਾ ਹੈ ਉਹ ਇਲਮ ਓ ਹਿਕਮਤ ਦੇਵੇ ਉਹਨਾਂ ਨੂੰ ਅਤੇ ਉਹਨਾਂ ਦਾ ਤਜ਼ਕੀਆ ਕਰੇ ਅਤੇ ਵਾਕਈ ਵੱਲ ਇੱਕ ਐਸੀ ਜਮਾਤ ਖੜ੍ਹੀ ਹੋਈ ਜਿਹਨੇ ਪੂਰੀ ਦੁਨੀਆਂ ਨੂੰ ਇੱਕ ਨਮੂਨਾ ਦਿੱਤਾ ਇੱਕ ਮਿਸਾਲ ਦਿੱਤੀ ਕਿ ਇਨਸਾਨੀਅਤ ਅਤੇ ਇਨਸਾਨ ਦਾ ਜਿਹੜਾ ਕਮਾਲ ਹੈ ਉਹ ਕੀ ਹੈ ਆਪਸ ਵਿੱਚ ਤਲੁਕਾਤ ਕਿਵੇਂ ਹੋਣੇ ਚਾਹੀਦੇ ਨੇ ਹਕੂਮਤ ਕਿਵੇਂ ਕਰਨੀ ਚਾਹੀਦੀ ਹੈ ਅਤੇ ਇਬਾਦਤ ਕਿਵੇਂ ਕਰਨੀ ਚਾਹੀਦੀ ਹੈ ਅਤੇ ਜੰਗ ਕਿਵੇਂ ਕਰਨੀ ਚਾਹੀਦੀ ਹੈ ਇਹ ਸਾਰੀ ਚੀਜ਼ਾਂ ਅੱਜ ਵੀ ਅਗਰ ਡਿੱਠਾ ਵੰਜੇ ਤਾਂ ਇਨਸਾਨੀਅਤ ਉਸ ਲੈਵਲ 'ਤੇ ਨਹੀਂ ਪਹੁੰਚ ਸਕੀ ਜਿਸ ਲੈਵਲ 'ਤੇ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਅਤੇ ਉਹਦੇ ਸਹਾਬਾਂ ਨੇ ਪਹੁੰਚਾਈ ਅਤੇ ਸਾਨੂੰ ਅੱਲਾ ਤਾਲਾ ਜਿਹੜਾ ਇਹ ਇਸ ਕੁਰਾਨ ਨੂੰ ਸਮਝ ਕੇ ਇਹਦੇ ਉੱਤੇ ਅਮਲ ਕਰਨ ਦੀ ਤੌਫੀਕ ਅਤਾ ਕਰੇ ਅਤੇ ਹੁਣ ਮੈਂ ਇਜਾਜ਼ਤ ਚਾਹਾਂ ਅੱਲਾ ਹਾਫਿਜ਼ ਅੱਲਾ ਨਿਗਹਿਬਾਨ ਸਦਕ ਅੱਲਾਹੁਲ ਅਜ਼ੀਮ।